ਪੰਜਾਬ 'ਚ ਬਣੇ ਹੋਏ ਦੁਖਾਂਤਕ ਮਾਹੌਲ ਨੂੰ ਦੇਖਦਿਆਂ ਭਾਈ ਸ਼ਮਸ਼ੇਰ ਸਿੰਘ ਜੇਠੂਵਾਲਾ ਨੇ ਕੇਂਦਰ 'ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਆਖਿਰ ਕੇਂਦਰ ਕਦੋਂ ਤੱਕ ਪਾਣੀ ਬੰਦ ਕਰੇਗਾ, ਕਿ ਉਦੋਂ ਕਰੇਗਾ ਜਦੋਂ ਘਰਾਂ ਵਿੱਚ ਫਸੇ ਲੋਕ ਪਿਆਸੇ ਮਰ ਜਾਣਗੇ ਅਤੇ ਜਦੋਂ ਘਰ ਵੀ ਰੁੜ ਜਾਣਗੇ, ਕਿ ਹੁਣ ਇਸ ਪਾਣੀ ਦਾ ਵਹਾਅ ਕਿਸੇ ਹੋਰ ਪਾਸੇ ਨੂੰ ਨਹੀਂ ਕਰ ਦੇਣਾ ਚਾਹੀਦਾ। ਰਾਜਸਥਾਨ, ਹਰਿਆਣਾ, ਦਿੱਲੀ ਆਦਿ ਨੂੰ ਪੱਕੇ ਨਹਿਰਾਂ ਵਿੱਚ ਇਸ ਵਹਾਅ ਨੂੰ ਬਦਲ ਕੇ ਲੋਕਾਂ ਨੂੰ ਸਾਹ ਆਉਣ ਦਿਓ। ਰਹਿਮ ਕਰੋ ਪੰਜਾਬ ਦੇ, ਪੰਜਾਬ ਦੇ ਲੋਕਾਂ ਉੱਤੇ। ਇਸ ਨੁਕਸਾਨ ਲਈ ਪੰਜਾਬ ਸਰਕਾਰ ਨੂੰ ਹਰਕਤ ਵਿੱਚ ਆਉਣਾ ਚਾਹੀਦਾ, ਨਹੀਂ ਤਾਂ ਬਹੁਤ ਦੇਰੀ ਹੋ ਜਾਵੇਗੀ।